चेहरे ते मुस्कुराहट रखिया करो, बाकी रब जाने अल्लाह दे हवाले। खर्च नहीं हाईएस नहीं, हाईएस एडी वड्डी की करनी है यार, कोई गल नहीं। मजाक की कहते हैं अल्लाह हाईएस भी देगा यार। वीर है जी, वीर है, जबरदस्त वीर है। क्या हाल है? ठीक ठाक है। बिस्मिल्लाहिर्रहमानिर्रहीम। अस्सलाम वालेकुम नाज़रीन, तुहाड़ा अपना मेज़बान तनवीर खान कावच तुहाड़ी खिदमत हाज़र है। तुसीं देख रहे हो यूट्यूब चैनल अपना मुंडी खेल। अपने भाई एकदम मैनूं फोन आया शकरगढ़ों, दोस्त ने मेरे, वो कहिंदे यार तनवीर भाई तू कहिंदा सी मोटरसाइकिल लैनी है ते शकरगढ़ आ जा यार ते चैक कर ला आके मोटरसाइकिल। कहिंदा कोई 16-17 मॉडल मोटरसाइकिल है, 50,000 मंगदे ने। कोई कहिंदा कोई एक होर गड्डी उहनां कोल देखी उह 35-40 कहिंदा मंगदे ने। लेकिन है कि चलो देखने जाके शकरगढ़, शकरगढ़ जाके ना अपने मोटरसाइकिल देखने जो मिल गई ठीक है, नहीं मिलेगी तो फिर इमरान भाई ने साढ़े इमरान आटो पार्ट्स वाले उन्होंने को जाके बैठांगे घड़ी, उन्होंने थोड़ा जा टाइम गुजार के आने। गड्डी आती है, चल मैं स्टाप तो नहीं बैठा, मैं अगले स्टाप पर चलने, अगले स्टाप तो देखने अगर कोई गड्डी मिल गई फिर बैठ के इंशाल्लाह तआला शकरगढ़ चलने। और दुआ करो कि अल्लाह करे कि मोटरसाइकिल मिल जाए सानू भी, मोटरसाइकिल बगैर हूँ बहुत तंगी है, मोटरसाइकिल बगैर गुजारा नहीं है, क्योंकि कितने भी आना जाना हो ना मोटरसाइकिल बगैर नहीं बंदा जा सकता। तो मंगिया तुहानू पता हर बंदा हुण अपने कम्मां च मसरूफ हुंदा, हर बंदा वेला भी नहीं है। तो अगर कोई साडा देखण वाला साडे इलाके दा अगर कोई अपनी कोई गड्डी गुड्डी मोटरसाइकिल सेल सूल करना होए जां उहनां दी नज़र च कोई तो कमेंट्स करके दस्यो यार, असीं राबता कर लाँगे। इन्नी क रेंज होए 40-45-50,000 दी रेंज च मोटरसाइकिल होवे, अच्छी हालत दी होए ज़रा तो जरूर दस्यो। शकरगढ़ आया सी मैं अपने ना मोटरसाइकिल देखने वास्ते, भाई एक ने बुलाया, कहिंदा यार 70 तो कहिंदा सी लैनी है तो मोटरसाइकिल देख ला के देखी आ, लेकिन यार वो पैसे बड़े ज़्यादा मंगता ही, 50,000 रुपया मंगता भाई, 16 मॉडल गड्डी ही। मैं नहीं यार, तो हूँ मैं अपने जी सरदार प्लाजा मेरे बैकसाइड पर तुम देखते पे इतनी इमरान भाई की दुकान आ इमरान आटो पार्ट्स, तो मैं चलो इमरान भाई को मिलने बैठने इतने घड़ी घड़ी इमरान भाई को खाना शाना खा के ना फिर चलने वापस। अस्सलाम वालेकुम इमरान भाई, की हाल है? ठीक ठाक जी, और सुनाओ? है जी अपने इमरान भाई की दुकान है, पहले भी असी एक दफा आए थी शहर आए थे, तुम दसिया मोटरसाइकिल देखने वास्ते, यार मोटरसाइकिल का कोई जो नहीं बनता पाया, तो मैं चलो देखने फिर कितने ठहर के मुड़ा कहता है। तो इमरान भाई ने खाना मंगा लिया, खाना खाने तो चलने भाई जी नूरकोट, नूरकोट अपने एक दोस्त ने उन्होंने मिलने तो फिर पिंड निकलांगे। लो जी इमरान भाई कहिंदा मैनू तो मेदे का मसला, तो मैं भाई जी कढ़ी मेरी पसंद ही, मैं कढ़ी पकौड़ा मंगाओ इमरान भाई। तो इमरान भाई तो सुबह का सिरप पीन दिया मेदे का, तो खाने अपने कढ़ी पकौड़ा जो खानी है तो दसो तुहानू कैसा लगता कढ़ी पकौड़ा? मैंने तो बड़ा अच्छा लगता, बड़ा जबरदस्त ही यार। मैं जो भी इमरान भाई की दुकान जाने ना, तो भाई मैं कहता कि भाई यार मेरा बड़ा दिल करता तुहाडे वल देख के चैनल बनाने, तुसीं मशवरा देना क्या बंदा अपने इस टाइम शिगिरदी करना पे, शिगिरदी करता पा इनू यूट्यूब चैनल बनाना चाहिए, आया कि कामयाब होएगा नहीं होएगा, तुसी को कमेंट्स करके इनू मशवरा देना कि अपने इनू चैनल बनाना चाहिए कि नहीं बनाना चाहिए। अगर चैनल बना ले तो चैनल के नाल नाल शिगिरदी भी कर सकता कि नहीं कर सकता, कमेंट्स करके अपनी राय का इजहार लाजमी करो। लो जी अपने ना बड़ा चा आया, तुहानू असीं अपने दोस्तों को पूछ लिया कि चैनल तुहानू बनाउण दा बड़ा चा आया, अगर साडे दोस्तां ने कहणा इहनू बना दिओ चैनल ते भाजी तुहानू चैनल बना देंगे। खाना खाधा भाई जी अपने, बड़ा मज़ा आया, अपने भाई नाल गलबात की, भाई का बड़ा दिल करता है चैनल बनाने, मैं इंशाल्लाह तआला बना दें पुत्र, या चैनल चलाएगा तो या शिगिरदी करेगा, दोवां कम्मां चों एक कम्म तो मैं लाजमी तू करेगा। तो बाकी चाय आ गई है, इमरान भाई ने चाय मंगाई, चाय पीने, चाय भी अगे भी चाय पीती है, दूसरी दफा चाय पीन लगे, चाय बड़ी जबरदस्त है, कमाल दी है, मज़ा चाय का। वैसे अज काफ़ी टाइम जरा ने इमरान भाई को गुजरिया, लेकिन भाई जी अल्लाह तला इमरान भाई दस ने काम रखे माशाल्लाह, अच्छा काम वह टाइम ये जरा घट ही लगता गप शप लमारन जोगा। बाकी है कि चलीए, खाना शाना खाधा, चाय पीती है, बड़ा मज़ा आया, काफ़ी टाइम गुजारिया, चलने इमरान भाई ने सलाम लें अपने जी, हम चलने अं अपने नूरकोट पिंड में चलने, सलाम लेके इमरान भाई। ठीक है फिर इमरान भाई यार, अल्लाह की सुबह यार फिर चक्कर लावगा इंशाल्लाह तला, ठीक है मेहरबानी। सलाम अलैकुम जी, की हाल है जी? ठीक ठाक जी, ठीक है इमरान भाई फिर नैक्सट आवेंगे इंशाल्लाह तला, ओके जी। असी अपने जी नूरकोट पहुँच गए, मोटरसाइकिल लिफ्ट ले सी भाई को, तो मैं चलो तो अपने शानी भाई मिल पे ने फतेहपुर अफगाना तो माशाल्लाह, और दुकान का तुम देख रहे हो मोनोग्राम चेंज हो गया, कावश मोबाइल सेंटर तो मक्का मोबाइल सेंटर हो गया। और शानी भाई और सुनाओ, ठीक ठाक जी? सब खैर खरी है यार। मेरे मोबाइल का टुट गया ग्लास, शकरगढ़ गया भाई की दुकान,
ਉੱਥੇ ਡੇਕੇ ਟੁੱਟ ਗਿਆ ਮੈਂ ਕਿਹਾ ਤਾਂ ਭਾਈ ਹੁਣ ਅਗਲੋਂ ਗਲਾਸ ਲਵਾ ਲਈਏ ਜ਼ਰਾ ਹਾਂਜੀ ਲਵਾ ਲਓ ਗਲਾਸ ਠੀਕ ਹੈ ਸ਼ਾਨੀ ਭਾਈ ਫਿਰ ਠੀਕ ਹੈ ਅੱਲਾ ਦੀ ਸ਼ੁਕਰ ਆਹ ਦੇਖ ਉਮਰ ਭਾਈ ਵੀ ਆ ਗਏ ਨੇ ਆ ਉਮਰ ਭਾਈ ਨੂੰ ਵੀ ਮਿਲ ਲਿਆ ਕੀ ਹਾਲ ਹੈ ਜੀ ਇਹ ਉਮਰ ਹੈ ਇਕੱਲਾ ਨੂਰਕੋਟ 'ਚ ਇਹ ਬੰਦਾ ਆ ਜਿਹੜਾ ਮੇਰੀ ਲਾਈਵ 'ਤੇ ਫੇਸਬੁੱਕ 'ਤੇ ਦੌੜ ਕੇ ਆ ਜਾਂਦਾ ਬੜੀ ਮੁਹੱਬਤ ਹੈ ਤੇਰੀ ਯਾਰ ਅੱਲਾ ਖੁਸ਼ ਰੱਖੇ ਤੈਨੂੰ ਠੀਕ ਆ ਹੋਰ ਸਭ ਖੈਰ ਕਰੀਏ ਅਸਲਾਮ ਅਲੈਕਮ ਕੀ ਹਾਲ ਹੈ ਭਾਈ ਠੀਕ ਠਾਕ ਗਲਾਸ ਟੁੱਟ ਗਿਆ ਸੀ ਤੇ ਮੈਂ ਕਿਹਾ ਤਾਂ ਭਾਈ ਦੀ ਦੁਕਾਨ 'ਤੇ ਜਾ ਕੇ ਨਾ ਤੇ ਮੁਰਤਜ਼ਾ ਬੈਠਾ ਤਾ ਇਹਦੇ ਕੋਲੋਂ ਗਲਾਸ ਪਾਉਣੇ ਯਾਰ ਅੱਜ ਹੱਥ 'ਚੋਂ ਵੀ ਮੋਬਾਈਲ ਡਿੱਗ ਗਿਆ ਯਾਰ ਉੱਥੇ ਬੈਠੇ ਬੈਠਿਆਂ ਤਾਂ ਮੈਂ ਚਲੋ ਗਲਾਸ ਪਵਾ ਲਈਏ ਤਾਂ ਮੇਰੇ ਮੋਬਾਈਲ ਦਾ ਗਲਾਸ ਜ਼ਰਾ ਭਾਈ ਯਾਰ ਹੈ ਇਹ ਮਾਸ਼ਾਅੱਲਾ ਜੀ ਸੈਟਅਪ ਹੈ ਇਹਨਾਂ ਦਾ ਅੱਲਾ ਕਰੇ ਜ਼ਬਰਦਸਤ ਹੋ ਗਿਆ ਕਹਿੰਦਾ ਪੈਸਿਆਂ ਦਾ ਪੈਣਾ ਮੈਂ ਕਿਹਾ ਕੋਈ ਗੱਲ ਨਹੀਂ ਯਾਰ ਤੂੰ ਪੈਸਿਆਂ ਦੇ ਪਾ ਪਾ ਸਹੀ ਗਲਾਸ ਪਿੰਡ ਪਹੁੰਚ ਗਿਆ ਜੀ ਅਸੀਂ ਆਪਣੇ ਉਸਮਾਨ ਭਾਈ ਕੋਲ ਆਇਆ ਹਾਂ ਮੈਂ ਚਲੋ ਹੋਰ ਸਟਾਫ ਹੀ ਹਾਂ ਮੈਂ ਇਹਨਾਂ ਕੋਲ ਲੈਂਦੇ ਹਾਂ ਉਸਮਾਨ ਭਾਈ ਨੂੰ ਮੈਂ ਉਸਮਾਨ ਭਾਈ ਹੋਰ ਸਟਾਫ ਹੀ ਹੈ ਆਹ ਦੇਖੋ ਐਡੀ ਵੱਡੀ ਦੁਕਾਨ ਆ ਤੇ ਉਸਮਾਨ ਭਾਈ ਨੇ ਹੋਰ ਸਟਾਫ ਹੀ ਨਹੀਂ ਰੱਖੀ ਨਹੀਂ ਅੱਛਾ ਤੇ ਉਸਮਾਨ ਭਾਈ ਦੱਸਣ ਡੇ ਸੀ ਕਿ 3 ਸਾਲ ਹੋ ਗਿਆ ਮੈਨੂੰ ਦੁਕਾਨ ਪਾਈ ਨੂੰ ਮੁੰਡੀ ਖੇਲ ਸਟਾਫ ਤੇ ਚੀਨੀ ਘਿਓ ਚੋਂ ਕਸਮ ਵਾਸਤੇ ਜੇ 1 ਰੁਪਿਆ ਵੀ ਕਮਾਇਆ ਨਹੀਂ ਅੱਛਾ ਸਮਾਨ ਭਾਈ ਅਗਰ ਚੀਨੀ ਘਿਓ ਜੇ ਤੁਸੀਂ ਰੁਪਿਆ ਨਹੀਂ ਕਮਾਇਆ ਤਾਂ ਮਤਲਬ ਦੂਸਰੇ ਸੌਦਿਆਂ ਚੋਂ ਲਾਰ ਲੂ ਕੇ ਕਰ ਲੈਣਾ ਕੰਮ ਅੱਛਾ ਦੂਸਰੇ ਸੌਦੇ ਵੀ ਸਹੀ ਉਸਮਾਨ ਭਾਈ ਕਹਿੰਦਾ ਜੀ ਚੀਨੀ ਕਿਆ ਉਹ ਲੋਕਾਂ ਨੂੰ ਅਸੀਂ ਨਾ ਜਿਸ ਤਰ੍ਹਾਂ ਆਉਂਦਾ ਉਸੇ ਹਿਸਾਬ ਨਾਲ ਰੇਟ ਨਾਲ ਦੇ ਦਿੰਦੇ ਹਾਂ ਬਾਕੀ ਚੀਜ਼ਾਂ ਸਾਡੀਆਂ ਜ਼ਿਆਦਾ ਵਿਕ ਜਾਂਦੀਆਂ ਨੇ ਬਾਕੀ ਕਿਸੇ ਵੀ ਰੇਟ 'ਚ ਨਾ ਵਾਧਾ ਨਹੀਂ ਕਰਦੇ ਮੈਂ ਸ਼ਾਇਦ ਕਿਸੇ ਰੇਟ 'ਚ ਵਾਧੇ ਲਾ ਲੈਂਦੇ ਹੁਣ ਤਾਂ ਬਰਾਬਰ ਹੋ ਜਾਂਦਾ ਹਿਸਾਬ ਨਹੀਂ ਨਹੀਂ ਹਾਂ ਇਹ ਗੱਲ ਹੈ ਬਾਕੀ ਜੀ ਸਾਡੇ ਬੜੇ ਬੜੇ ਸਟੋਰ ਨੇ ਬੜੀਆਂ ਬੜੀਆਂ ਦੁਕਾਨਾਂ ਨੇ ਸਾਡੇ ਪਿੰਡ ਲੇਕਿਨ ਲੋਕ ਉਸਮਾਨ ਭਾਈ ਦਾ ਨਾਂ ਹੁਣ ਚੱਲਦਾ ਲੋਕ ਕਹਿੰਦੇ ਨੇ ਉਸਮਾਨ ਭਾਈ ਕੋਲੋਂ ਫਲਾਣੀ ਚੀਜ਼ ਲੈ ਆਓ ਜੀ ਮੁਨਾਸਬ ਮਿਲਣੀ ਹੈ ਔਰ ਸ਼ਹਿਰ ਦੇ ਰੇਟ ਨਾ ਦਿੰਦੇ ਨੇ ਰੇਟ ਇੱਕੋ ਹੀ ਭਾਵੇਂ ਆਧਾਰ ਖੜੇ ਰੇਟ ਨਗਦ ਵਾਲਾ ਹੀ ਲਿਖਣਾ ਬੜੀ ਗੱਲ ਆ ਵਰਨਾ ਲੋਕ ਆਧਾਰ ਖੜਨੇ ਤੇ 5 ਰੁਪਏ ਵੱਧ ਲਿਖਦੇ ਨੇ ਅੱਛਾ ਜੀ ਸਹੀ ਹੈ 12 ਤੋਂ 15 ਲੱਖ ਰੁਪਏ ਆਧਾਰ ਹੁੰਦਾ ਤੇ ਮਿਲ ਜਾਂਦਾ ਟਾਈਮ ਨਾਲ ਚਲੋ ਸਹੀ ਚਲੋ ਮੁਨਾਸਬ ਸਹੀ ਹੋ ਗਿਆ ਫਿਰ ਤੇ ਜ਼ਬਰਦਸਤ ਹੋ ਗਿਆ ਯਾਰ ਜ਼ਬਰਦਸਤ ਉਸਮਾਨ ਭਾਈ ਅੱਲਾ ਤਾਲਾ ਤੁਹਾਨੂੰ ਕਾਮਯਾਬ ਕਰੇ ਜੀ ਬਹੁਤ ਅੱਛਾ ਲੱਗਾ ਫਿਰ ਤਾਂ ਬੜਾ ਜ਼ਬਰਦਸਤ ਹੋ ਗਿਆ ਘਰੋਂ ਫੋਨ ਆਇਆ ਕਹਿੰਦੇ ਯਾਰ ਬੱਚਿਆਂ ਵਾਸਤੇ ਨਾ ਕੋਈ 2 ਕਿਲੋ ਸੇਬ ਲਿਆਓ ਅਤੇ ਮੈਂ ਗਿਆ ਆਪਣੇ ਸਟਾਫ 'ਤੇ ਸਟਾਫ 'ਤੇ ਭਾਅ ਜੀ ਅੱਜ ਉਹ 200 ਰੁਪਏ ਕਿਲੋ ਸੇਬ ਦੱਸਣ ਡੇ ਸੀ 150 ਰੁਪਏ ਕਿਲੋ ਦੱਸਣ ਡੇ ਸੀ ਅਤੇ ਮੈਂ ਕਿਹਾ ਚੱਲ ਲਿਆ ਭਾਈ ਕਾਲੇ ਕੋਲ ਹੀ ਭਾਈ ਕਾਲੇ ਕੇ ਠੀਏ 'ਤੇ ਚੱਲ ਲਿਆ ਮਨਜ਼ੂਰਪੁਰਾ ਪਲਾਟ ਅਤੇ ਇੱਥੇ ਪਲਾਟਾਂ ਹੀ ਆਏ ਇਹਨਾਂ ਕੋਲ ਅਤੇ ਚਲੋ ਪਲਾਟਾਂ ਦਾ ਫਾਇਦਾ ਤਾਂ ਹੁੰਦਾ ਕੋਈ 10-20 ਰੁਪਏ ਬਚ ਜਾਂਦੇ ਨੇ ਚਲਾ ਮੱਛਰ ਜਿਹੜਾ ਨਾ ਆਉਣ ਡਿਆ ਪਿਆ ਸਿਰ 'ਤੇ ਤੁਸੀਂ ਦੇਖ ਦਿਓ ਮੰਡਰਾਂ ਦਾ ਹੋਣਾ ਔਰ ਭਾਈ ਕੋਲੋਂ ਨਾ ਭਾਈ ਨੂੰ ਮੈਂ ਕਿਹਾ ਮੈਂ ਚੱਲ 2 ਕਿਲੋ ਸੇਵ ਕਰਕੇ ਦੇ ਹੋ ਗਏ ਜੀ ਹਾਂਜੀ ਹੋ ਗਏ ਚਲੋ ਮਿਹਰਬਾਨੀ ਯਾਰ ਬੜੀ ਮਿਹਰਬਾਨੀ ਲਓ ਜੀ ਇਹ ਠੀਕ ਆ ਆਪਣੇ ਮਨਜ਼ੂਰਪੁਰਾ ਪਲਾਟ ਸ਼ਕਰਗੜ੍ਹ ਨਾਲਵਰ ਰੋਡ 'ਤੇ ਭਾਅ ਜੀ ਕਦੇ ਕੋਈ ਫਲ ਫੁੱਲ ਲੈਣਾ ਹੈ ਨਾ ਭਾਅ ਜੀ ਮੈਂ ਤਾਂ ਗਾਹਕ ਬਣ ਗਿਆ ਇਹਨਾਂ ਦਾ ਪੱਕਾ ਅਤੇ ਇੱਥੋਂ ਤੁਸੀਂ ਵੀ ਲੈ ਸਕਦੇ ਹੋ ਬੜਾ ਮੁਨਾਸਬ ਰੇਟ ਆ ਭਾਅ ਜੀ ਇਹਨਾਂ ਦਾ ਤਾਂ ਭਾਅ ਜੀ ਆਸਮ ਆਪ ਤਾਂ ਨਹੀਂ ਹੈ ਪਰ ਆਸਮ ਦਾ ਭਰਾ ਕਾਸਮ ਆ ਕਾਸਮ ਭਾਈ ਵੀ ਇਸ ਤਰ੍ਹਾਂ ਕਿੱਥੇ ਜਾਣ ਦਿੰਦੇ ਨੇ ਕਹਿੰਦੇ ਨੇ ਭਾਅ ਜੀ 2 ਕਿਲੋ ਸੇਬ ਹੈ ਐਡੀ ਦੂਰੋਂ ਆਇਓ ਲੈਣ ਅਤੇ 2 ਕਿਲੋ ਸੇਬ ਹੀ ਖੜਨੇ ਨੇ ਕਹਿੰਦੇ ਮਸ ਆਪਣੇ ਨਾ ਫਰੂਟਰ ਵੀ ਲੈ ਕੇ ਜਾਓ ਮੈਂ ਕਿਹਾ ਭਾਈ ਜੀ ਦੇ ਦਿਓ ਫਰੂਟਰ ਵੀ ਆ ਫਰੂਟਰ ਵੀ ਕਰ ਦਿੱਤੇ 2 ਦਰਜਨਾਂ ਉਹਨਾਂ ਨੇ ਮੈਂ ਚਲੋ ਸਹੀ ਆ ਭਾਈ ਬੜੀ ਮਿਹਰਬਾਨੀ ਕਾਸਮ ਭਾਈ ਮਿਹਰਬਾਨੀ ਬਹੁਤ ਮਿਹਰਬਾਨੀ ਅੱਲਾ ਤਾਲਾ ਖੁਸ਼ ਰੱਖੇ ਯਾਰ ਅਤੇ ਆਪਣੀ ਗਲੀ 'ਚ ਆ ਗਏ ਹਾਂ ਜਿੱਥੇ ਨਾ ਅੱਗੇ ਭਾਈ ਉਹ ਮੱਛੀ ਵੇਚਦੇ ਪਏ ਸੀ ਨਾ ਅੱਜ ਆਪਣੇ ਸਾਡੇ ਹਨਾਨ ਭਾਈ ਨੇ ਉਹਨਾਂ ਨੇ ਮੱਛੀ ਲਿਆ ਕੇ ਰੱਖੀ ਦਿਆ ਅਤੇ ਦੇਖੋ ਜ਼ਬਰਦਸਤ ਹੋ ਗਿਆ ਯਾਰ ਮੈਨੂੰ ਦੱਸੋ ਕਿ ਯਾਰ ਮਿਹਨਤ ਕਰਨਾ ਕੋਈ ਬੁਰਾਈ ਆ ਮਸਾਂ ਕਿ ਕੋਈ ਕੰਮ ਕਰਨਾ ਮਿਹਨਤ ਅਗਰ ਸਾਨੂੰ ਟੋਕਰੀ ਵੀ ਢੋਣੀ ਪਈ ਯਾਰ ਢੋਣੀ ਜਿਹਦੇ ਮੁੰਡੇ ਪਤਾ ਨਹੀਂ ਕਿਉਂ ਸ਼ਰਮਾਉਂਦੇ ਨੇ ਇਹ ਸਦਾਮ ਭਾਈ ਆ ਵੈਸੇ ਹਰ ਵੀਡੀਓ ਦੇ ਕਮੈਂਟਸ ਕਰਨਾ ਹੁੰਦਾ ਲੇਕਿਨ ਅੱਜ ਸ਼ਰਮਾਉਂਦਾ ਪਿਆ ਪਤਾ ਨਹੀਂ ਅਲੱਗ ਮੁੱਲ ਲਈ ਹੈ ਮੱਛੀ ਲੇਕਿਨ ਖੁਦ ਬਣਾ ਰਿਹਾ ਚਲੋ ਬੜੀ ਮਿਹਰਬਾਨੀ ਜੀ ਇੱਧਰ ਨੂੰ ਤੁਸੀਂ ਚਿਹਰਾ ਮੁਬਾਰਕ ਕੀਤਾ ਤੇ ਇੱਧਰ ਭਾਏ ਨੇ ਤੁਸੀਂ ਵੀ ਤੱਕਿਓ ਨਾ ਜ਼ਰਾ ਕਿਸ ਨਾਲ ਲਾਈ ਦੀ ਹੈ 780 ਰੁਪਏ ਕਿਲੋ ਨਹੀਂ ਨਹੀਂ ਮਾਲਕ ਸਾਰੇ ਹੀ ਮਾਲਕ ਨੇ ਕੋਈ ਗੱਲ ਨਹੀਂ ਵੈਸੇ ਆਇਆ ਕਿ ਬੜੀ ਗੱਲ ਆਪੇ ਹੀ ਲੈ ਕੇ ਅਤੇ ਆਪੇ ਬਣਾਉਣ ਦੇਣੇ ਇਹਨਾਂ ਦੀ ਮੁਹੱਬਤ ਹੈ ਵੈਸੇ ਅਤੇ ਇਹਦਾ ਮਤਲਬ ਆ ਸਦਾਮ ਬਾਈ ਅਸੀਂ ਮੱਛੀ ਖਾਧੀ ਜਾਏਗੀ ਹੈ ਕੱਲ ਖਾਧੀ ਜਾਏ ਅੱਛਾ ਇਹਨੂੰ ਵੇਸਣ ਵੂਸਣ ਲਾ ਕੇ ਜੋ ਵੀ ਹੈ ਆਪਣੇ ਰੱਖ ਦਿਓਗੇ ਮਸਾਲਾ ਮਸੂਲਾ ਲਾ ਕੇ ਫਰੀਜ਼ ਕਰੋਗੇ ਅਤੇ ਫਿਰ ਕੱਲ੍ਹ ਹੈ ਬਣਾ ਕੇ ਖਾਓਗੇ ਬਸ ਜ਼ਬਰਦਸਤ ਹੋ ਗਿਆ ਵੈਸੇ ਸਦਾਮ ਹੁਣਾਂ ਦੀ ਆਪਣੇ ਮੌਜ ਆ ਭਾਈ ਜੀ ਆਪੇ ਹੀ ਮੱਛੀ ਮੁੱਲ ਲੈ ਕੇ ਆਪੇ ਬਣਾ ਬਣਾਉਂਦੇ ਨੇ ਹਨਾਨ ਭਾਈ ਹੁਣਾਂ ਦੀ ਬੱਚਤ ਹੋ ਗਈ ਹੈ ਕਿਹੜਾ ਆਪੇ ਬਣਾਉਂਦੇ ਵੈਸੇ ਬਣਾਉਣ ਆਪਣ ਦਾ ਇਹ ਫਾਇਦਾ ਨਾ ਕਿ ਭਾਈ ਜੋ ਗੰਦ ਗੁੰਦ ਆ ਪਹਿਲੇ ਜੋ ਕੇ ਗੰਦ ਲਾਉਣ ਦਿਓ ਨਾ ਨਾਲੋਂ ਹਾਂਜੀ ਹਾਂਜੀ ਭਾਈ ਕਚਰਾ ਕੁਚਰਾ ਇਹਨਾਂ ਹਨਾਨ ਭਾਈ ਨੂੰ ਸਾਰਾ ਘਾਟਾ ਪਾ ਦਿਓ ਦਸ ਕਿਲੋ ਲਈ ਹੈ ਵਾਹ ਲੱਗਦਾ ਮੱਛੀ ਮੱਛੀ ਅੱਜ ਖਾਣਗੇ ਹੈ ਮੌਜਾਂ ਲੱਗ ਗਈਆਂ ਜੀ ਫਿਰ ਉਹ ਤੁਸੀਂ ਸਿਰਫ ਵੇਖਣ ਵਾਸਤੇ ਖਲੋਤੇ ਦਿਓ ਭਾਈ ਫਿਰ ਮੈਂ
ਉਹ ਬੜੀ ਗੱਲ ਹੈ ਜੀ ਫਿਰ ਸਹੀ ਹੈ ਮੋਸਨ ਭਾਈ ਦੇ ਸਰਵਿਸ ਸਟੇਸ਼ਨ ਤੇ ਚੱਲਨੇ ਆ ਮੋਟਰਸਾਈਕਲ ਵਾਲਿਆਂ ਨੂੰ ਮੈਂ ਕਿਹਾ ਯਾਰ ਸਾਈਡ ਤੋਂ ਦੀ ਕਰ ਲਾ ਮੋਸਨ ਭਾਈ ਦੇ ਵੀ ਰੌਣਕ ਲੱਗੀ ਦੀ ਅੱਜ ਤਾਂ ਹਾਈ ਐਸਾਂ ਹੀ ਧੋਈ ਜਾਣ ਡਿਆ ਪਤਾ ਨਹੀਂ ਅੱਜ ਕਿੰਨੇ ਦੀ ਦਿਹਾੜੀ ਲਾਉਂਦਾ ਸਲਾਮ ਅਲੈਕਮ ਕੀ ਹਾਲ ਆ ਸਰ ਠੀਕ ਠਾਕ ਜੀ ਸਰ ਮੈਂ ਸ਼ਹਿਰ ਗਿਆ ਵਾ ਸੀ ਸ਼ਕੇਗੜ੍ਹ ਮੋਟਰਸਾਈਕਲ ਲੈਣ ਤੇ ਭਾਈ ਮੋਟਰਸਾਈਕਲ ਨਹੀਂ ਆਈ ਪਸੰਦ ਉਹ 16 ਮਾਡਲ ਦਾ 50,000 ਮੰਗਦੇ ਸੀ ਸਹੀ ਹੈ ਤੇ ਮੈਂ ਕਿਹਾ ਨਵੀਂ ਲੈਣ ਗਏ ਨਹੀਂ ਨਹੀਂ ਨਵੀਂ ਨਹੀਂ ਅਜੇ ਲੈਣੀ ਫਿਲਹਾਲ ਪੁਰਾਣੀ ਲੱਭਣੇ ਪਿਆ ਤੇ ਤੇਰੀ ਨਜ਼ਰ 'ਚ ਵੀ ਕੋਈ 70 ਹੋਏ ਨਾ 16-17 ਮਾਡਲ ਮੁਨਾਸਬ ਰੇਟ ਦੀ ਤਾਂ ਦੱਸੀ 21 ਮਾਡਲ ਹੈ ਜੀ 21 ਮਾਡਲ ਮੈਨੂੰ ਵੀ ਸ਼ਕੇਗੜ ਬੜੀਆਂ ਲੱਭਦੀਆਂ ਸੀ ਭਾਈ ਇੰਨੇ ਪੈਸੇ ਖਰਚਣੇ ਨਹੀਂ ਦੇ ਕਿਉਂ ਨਹੀਂ ਨਹੀਂ ਖਰਚ ਨਹੀਂ ਹਾਈ ਐਸ ਨਹੀਂ ਹਾਈ ਐਸ ਐਡੀ ਵੱਡੀ ਕੀ ਕਰਨੀ ਹੈ ਯਾਰ ਕੋਈ ਗੱਲ ਨਹੀਂ ਇਹਦੇ ਮਜ਼ਾਕ ਹੀ ਕਹਿੰਦੇ ਨੇ ਅੱਲਾ ਹਾਈ ਐਸ ਵੀ ਦੇਗਾ ਯਾਰ ਅੱਲਾ ਪਾਕ ਮੈਂ ਦੋਵੇਂ ਭਰਾ ਬਹਿ ਕੇ ਜਾਈਏ ਹਾਂ ਜੀ ਮਾਸ਼ਾਅੱਲਾ ਤੇ ਅੱਜ ਸਵੇਰ ਦੀਆਂ ਕਿੰਨੀਆਂ ਗੱਡੀਆਂ ਧੋਲੀਆਂ ਨੇ ਸਵੇਰ ਦੀ ਅੱਜ ਭੋਖੀ ਭੰਗਰੇ ਪਾੜੀ ਆ 32 ਗਈ ਜੀ ਕੋਈ 11-12 ਗੱਡੀਆਂ ਇਹਦੇ ਕੋਲ ਡੇਲੀ ਹਿਸਾਬ ਲੈਣਾ ਕਰਨਾ ਹੁਣ ਮੈਂ ਨਾ ਪੁੱਛਣਾ ਕਰਨਾ ਕੀ ਹਿਸਾਬ ਕਿਤਾਬ ਹੈ ਆਪਣੇ ਨਾਲ ਅੱਜ ਮੈਨੂੰ ਜੀ ਭਾਇਆ ਨਾ 32 ਅੱਜ ਗਈ ਸੀ 10 ਵਜੇ ਦੀ ਅੱਛਾ 3 ਵਜੇ ਆਈ ਤੇ ਕੀ ਵਟਣਾ ਕਿਸੇ ਨੇ ਕੀ ਕਰਨਾ ਠੀਕ ਹੈ ਕਿ ਨਹੀਂ ਜਨਰੇਟਰ ਤੇ ਕੰਮ ਕੀਤਾ ਜਨਰੇਟਰ ਤੇ ਮਾਰ ਕੇ ਪੂਰੇ ਪੈਸੇ ਹੁੰਦੇ ਨੇ ਅੱਛਾ ਠੀਕ ਹੈ ਕਿ ਨਹੀਂ ਦਿਹਾੜੀ ਤੋਂ ਜਿਆ ਲੱਗ ਰਿਹਾ ਲਾਈਏ 2-3 ਹਜ਼ਾਰ ਦੀ 2-3 ਹਜ਼ਾਰ ਦੀ ਲਾ ਲਈ ਆ ਮਾੜੀ ਮੋਟੀ ਦਿਹਾੜੀ ਲਾ ਹੀ ਲਈ ਆ ਚਲੋ ਚੰਗੀ ਗੱਲ ਆ ਯਾਰ ਇੱਧਰ ਨਾ ਉਹ ਮੋਜੀ ਹੋਣੀ ਮੇਰਾ ਖਲਾ ਖੇਡਦੇ ਪਏ ਨੇ ਇਸ ਸਾਈਡ ਤੇ ਨਾ ਚੁੱਕ ਡੰਡਾ ਖੇਡਦੇ ਪਏ ਨੇ ਬਾਕੀ ਯਾਰ ਮੋਟਰਸਾਈਕਲ ਤੇ ਨਹੀਂ ਲੱਭੀ ਅੱਜ ਦੁਆ ਆ ਕਿ ਅੱਲਾ ਤਾਲਾ ਤੁਹਾਨੂੰ ਆਪਣੇ ਹਿਫਜ਼-ਓ-ਅਮਾਨ ਚ ਰੱਖੇ ਅੱਲਾ ਤਾਲਾ ਤੁਹਾਨੂੰ ਕਾਮਯਾਬ ਕਰੇ ਸਾਡੇ ਲਈ ਵੀ ਦੁਆ ਕਰਿਓ ਕਿ ਅੱਲਾ ਚੰਗੀਆਂ ਕਰੇ ਆਪਣੇ ਉਮੀਦ ਕਰਨਾ ਕਿ ਤੁਸੀਂ ਜਿੱਥੇ ਵੀ ਰਹਿੰਦੇ ਹੋ ਅੱਲਾ ਤਾਲਾ ਤੁਹਾਨੂੰ ਖੁਸ਼ਬਾਸ਼ ਰੱਖੇ ਔਰ ਹੱਸਦੇ ਵੱਸਦੇ ਰਿਹਾ ਕਰੋ ਯਾਰ ਚਿਹਰੇ 'ਤੇ ਮੁਸਕਰਾਹਟ ਰੱਖਿਆ ਕਰੋ ਬਾਕੀ ਰੱਬ ਜਾਣੇ ਅੱਲਾ ਦੇ ਹਵਾਲੇ ਅਤੇ ਆਪਣੇ ਤਨਵੀਰ ਖਾਨ ਕਾਵਸ਼ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼।